ਮਲੇਰਕੁਲਾ ਦੀ ਪੁਲਿਸ ਨੇ ਦੋ ਸਗੇ ਭਰਾਵਾਂ ਨੂੰ ਮੰਦਰ ਚ ਚੋਰੀ ਕਰਨ ਦੇ ਦੋਸ਼ ਵਿੱਚ ਕੀਤਾ ਕਾਬੂ। ਮਲੇਰਕੁਲਾ ਡੀਐਸਪੀ ਦਫ਼ਤਰ ਵਿੱਚ ਬੁਲਾਈ ਪ੍ਰੈਸ ਕਾਨਫਰੰਸ ਵਿੱਚ ਡੀਐਸਪੀ ਸ੍ਰੀ ਸੌਰਵ ਜਿੰਦਲ ਅਤੇ ਸੀਆਈਏ ਸਟਾਫ ਦੇ ਇੰਚਾਰਜ ਗੁਰਪ੍ਰੀਤ ਸਿੰਘ ਭਿੰਦਰ ਨੇ ਦੋਸ਼ੀਆਂ ਨੂੰ ਕਾਬੂ ਕਰਕੇ ਡੂੰਘਾਈ ਨਾਲ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨਾਂ ਵਿੱਚ ਇੱਕ ਮੰਦਰ ਵਿੱਚੋਂ ਚੋਰੀ ਕੀਤੀ ਗਈ ਸੀ। ਉਹਨਾਂ ਨੇ ਬੜੀ ਮੁਸਤੈਦੀ ਨਾਲ ਸੀਆਈਏ ਸਟਾਫ ਮਹਾਰਾਣਾ ਦੇ ਦੋਸ਼ੀਆਂ ਕੋਲੋਂ 3 ਚਾਂਦੀ ਦੇ ਮੁਕਤ ਅਤੇ 2 ਚਾਂਦੀ ਦੇ 70 ਅਤੇ ਬਾਕੀ ਵੇਚੀ ਗਈ ਚਾਂਦੀ ਦੇ 50,000 ਰੁਪਏ ਬਰਾਮਦ ਕੀਤੇ ਹਨ। ਉਹਨਾਂ ਕਿਹਾ ਕਿ ਇਹਨਾਂ ਚੋਂ ਡੰਗਾਈ ਨਾਲ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, ਡੀਜੀ ਨਿਊਜ਼, ਮਲੇਰਕੋਟਲਾ। 19-20 ਜਨਵਰੀ 2022 ਦੀ ਦਰਮਿਆਨੀ ਰਾਤ ਨੂੰ ਸੈਮਸਨ ਕਲੋਨੀ ਮਲੇਰਕੋਟਲਾ ਦੇ ਵਿੱਚ ਲਕਸ਼ਮੀ ਨਾਰਾਇਣ ਮੰਦਰ ਬਣਿਆ ਹੋਇਆ। ਇਸ ਮੰਦਰ ਦੇ ਵਿੱਚ ਕਿਸੇ ਨਾਮ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਰਾਤ ਨੂੰ ਮੰਦਰ ਦੇ ਤਾਲੇ ਤੋੜ ਕੇ ਚੋਰੀ ਕਰ ਲਈ ਸੀ। ਸਵੇਰੇ 4 ਵਜੇ ਜਦੋਂ ਗੁਆਂਢੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਮੰਦਰ ਦੇ ਪੁਜਾਰੀ ਹੈ ਚੇਤਨ ਸ਼ਰਮਾ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ ਮੰਦਰ ਦੇ ਦਰਵਾਜ਼ੇ ਖੁੱਲ੍ਹੇ ਪਏ, ਅੰਦਰ ਲਾਈਟਾਂ ਲੁੱਟਾਂ ਬੰਦ ਹੈ। ਜਦੋਂ ਪੁਜਾਰੀ ਉਹਨਾਂ ਨੇ ਆ ਕੇ ਦੇਖਿਆ ਤਾਂ ਮੰਦਰ ਦੇ ਵਿੱਚ ਜਿਹੜੀਆਂ ਮੂਰਤੀਆਂ ਨੇ ਉਹਨਾਂ ਦੇ ਚਾਂਦੀ ਦੇ ਮੁਕਟ, 3 ਛਤਰ ਮੂਰਤੀਆਂ ਦੇ ਉੱਪਰ ਲੱਗੇ ਹੋਏ, ਇੱਕ ਪਿੱਤਲ ਦੀ ਮੂਰਤੀ ਅਤੇ ਇੱਕ ਗੋਲਕ ਤੋੜੇ ਹੋਏ ਸੀਗੇ ਮੰਦਰ ਦੇ ਵਿੱਚ। ਇਸ ਦੇ ਵਿੱਚ ਮੰਦਰ ਦੇ ਚੋਰੀ ਹੋਣ ਕਰਕੇ 15 ਨੰਬਰ ਮੁਕੱਦਮਾ ਸਿਟੀ ਵਨ ਥਾਣੇ ਦੇ ਵਿੱਚ 457-380 ਦੇ ਵਿੱਚ 20 ਜਨਵਰੀ 2022 ਨੂੰ ਦਰਜ ਹੋ ਗਿਆ ਸੀ। ਇਹ ਮੰਦਰ ਦੇ ਵਿੱਚ ਚੋਰੀ ਹੋਣ ਕਰਕੇ ਉਸ ਟਾਈਮ SSP ਸਾਹਿਬ ਨੇ, ਸਾਡੇ ਸਾਰੇ ਸੀਨੀਅਰ ਆਫਿਸਰ ਮੌਕੇ 'ਤੇ ਗਏ ਸੀਗੇ ਅਤੇ ਇਹਨੂੰ ਟਰੇਸ ਕਰਨ ਲਈ ਉਦੋਂ ਤੋਂ ਹੀ ਲੱਗੇ ਹੋਏ ਸੀ। ਸਾਡੇ ਨਵੇਂ SSP ਸਾਹਿਬ ਦੇ ਆਉਣ ਤੋਂ ਬਾਅਦ ਵੀ ਕੁਛ ਜਿਹੜੇ ਮੰਦਰ ਦੇ ਆਗੂ ਨੇ, ਮੰਦਰ ਦੀ ਮੈਨੇਜਮੈਂਟ ਕਮੇਟੀ ਦੇ ਬੰਦੇ ਮਿਲੇ ਸੀਗੇ ਕਿ ਉਦੋਂ ਦੀ ਮੰਦਰ 'ਚ ਚੋਰੀ ਹੋਈ ਹੈ, ਪਰ ਇਹ ਹਾਲੇ ਤੱਕ ਟਰੇਸ ਨਹੀਂ ਹੋਈ। ਇਸ ਕਰਕੇ ਦੁਬਾਰਾ ਇਹਦੇ ਉੱਤੇ ਐਫਰਟ ਕੀਤਾ ਗਿਆ ਤਾਂ ਹੁਣ ਇਹਦੇ 'ਚ ਕੱਲ੍ਹ ਸਾਨੂੰ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਅਸੀਂ 2 ਜਿਹੜੇ ਚੋਰ ਸੀਗੇ ਜਿਨ੍ਹਾਂ ਨੇ ਮੰਦਰ ਦੇ ਵਿੱਚ ਚੋਰੀ ਕੀਤੀ ਹੈ, ਇੱਕ ਸ਼ਮਸ਼ਾਦ ਪੁੱਤਰ ਮੁਸ਼ਤਾਕ ਅਤੇ ਮੁਹੰਮਦ ਨੌਸ਼ਾਦ ਪੁੱਤਰ ਮੁਸ਼ਤਾਕ, ਇਹਨਾਂ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਮੰਦਰ ਦੇ ਵਿੱਚੋਂ ਕਰੀਬ 3-3.5 ਕਿਲੋ ਚਾਂਦੀ ਦੇ ਜਿਹੜੇ ਛੱਤਰ ਦੇ ਮੁਕਟ ਚੋਰੀ ਹੋਏ ਸੀਗੇ, ਉਹਦੇ 2 ਕਿਲੋ ਦੇ ਕਰੀਬ ਛੱਤਰ ਅਤੇ ਮੁਕਟ ਅਸੀਂ ਰਿਕਵਰ ਕਰ ਲਏ ਨੇ। ਇਹਨਾਂ ਨੇ ਕਿਤੇ ਦੱਬੇ ਹੋਏ ਸੀਗੇ। ਉਸ ਤੋਂ ਬਿਨਾਂ ਇਹਨਾਂ ਤੋਂ ਅਸੀਂ 50,000 ਰੁਪਏ ਜਿਹੜਾ ਰਿਕਵਰ ਕੀਤਾ, ਉਹ ਇਹਨਾਂ ਨੇ 1-1.5 ਕਿਲੋ ਬਾਕੀ ਜਿਹੜੇ ਚਾਂਦੀ ਦੇ ਸਮਾਨ ਸੀਗਾ ਉਹ ਵੇਚ ਕੇ ਉਹ ਪੈਸੇ ਇਕੱਠੇ ਕੀਤੇ ਨੇ। 50,000 ਰੁਪਇਆ ਅਤੇ 2 ਕਿਲੋ ਚਾਂਦੀ ਦੇ ਕਰੀਬ ਦੇ ਜਿਹੜੇ ਮੁਕਟ ਨੇ, ਉਹਦੇ ਵਿੱਚੋਂ 3 ਚਾਂਦੀ ਦੇ ਮੁਕਟ ਹੈ ਅਤੇ 2 ਛੱਤਰ ਹੈ, ਉਹ ਅਸੀਂ ਰਿਕਵਰ ਕਰ ਲਏ ਨੇ ਜਿਹੜੇ ਮੰਦਰ ਦੇ ਵਿੱਚੋਂ ਚੋਰੀ ਹੋਏ ਸੀਗੇ। ਬਾਕੀ ਜਿਹੜਾ ਹੁਣ ਤੱਕ ਦੀ ਤਫਤੀਸ਼ ਤੋਂ ਪਤਾ ਲੱਗਿਆ ਕਿ ਜਿਹੜੇ ਦੋਹੇ ਬੰਦੇ ਨੇ, ਦੋਹੇ ਸਕੇ ਭਾਈ ਨੇ, ਅਤੇ ਇਹਨਾਂ ਦੋਨਾਂ 'ਤੇ ਹੀ ਪਹਿਲਾਂ ਪੁਰਾਣੇ ਕੇਸ ਦਰਜ ਹੈ। ਇੱਕ ਦੇ ਉੱਤੇ ਡਰੱਗਸ ਦਾ ਕੇਸ ਹੈ, ਇੱਕ 'ਤੇ ਚੋਰੀ ਅਤੇ ਡਰੱਗਸ ਦਾ 2 ਕੇਸ ਹੈ। ਇਸ ਕਰਕੇ ਅਸੀਂ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਵੀ ਇਹਨਾਂ ਨੇ ਹੋਰ ਮਲੇਰਕੋਟਲਾ ਸ਼ਹਿਰ ਦੇ ਵਿੱਚ ਜਾਂ ਆਸ ਪਾਸ ਕਿੱਥੇ ਚੋਰੀਆਂ ਕੀਤੀਆਂ ਨੇ। ਉਹਨਾਂ ਦਾ ਅਸੀਂ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਅਤੇ ਜਿਹੜਾ ਕੇਸ ਟ੍ਰੇਸ ਹੋਇਆ ਇਹਦੇ ਵਿੱਚ ਸਾਡੇ CIA ਇੰਚਾਰਜ ਇੰਸਪੈਕਟਰ ਗੁਰਪ੍ਰੀਤ ਭਿੰਦਰ ਅਤੇ ਇਹਨਾਂ ਦੀ ਜਿਹੜੀ ਟੀਮ ਹੈ ਪੂਰੀ, ਇਹਨਾਂ ਨੇ ਬੜਾ ਐਫਰਟ ਕੀਤਾ ਅਤੇ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਕਰਕੇ, ਇਹਨਾਂ ਦੇ ਐਫਰਟ ਕਰਕੇ ਇਹ ਮੁਕੱਦਮਾ ਟ੍ਰੇਸ ਹੋਇਆ।